ਮੈਂ ਨਾ ਆਸਟ੍ਰੇਲੀਆ 'ਚ ਅੱਜ ਤੋਂ 9 ਸਾਲ ਪਹਿਲਾਂ ਆਇਆ ਸੀ ਤੇ ਪਹਿਲੇ 8 ਸਾਲ ਮੈਂ ਇੱਥੇ ਨਾਈਟ ਸ਼ਿਫਟਾਂ ਕੀਤੀਆਂ ਆ। ਕੋਈ ਆਪਦਾ ਕੁਰੀਅਰ ਵਾਲਾ ਕੰਮ, ਕੋਈ ਸਿਕਿਉਰਿਟੀ ਵਾਲਾ ਕੰਮ ਐਂਡ ਆਲ ਆਫ ਦੈਟ ਸਟਫ। ਤੇ ਮੈਂ ਇੱਕੋ ਇੱਕ ਚੀਜ਼ ਕਹਿੰਦਾ ਹੁੰਦਾ ਸੀ ਕਿ ਕਾਸ਼ ਮੈਨੂੰ ਡੇ ਸ਼ਿਫਟਾਂ ਮਿਲ ਜਾਣ ਜਾਂ ਫਿਰ ਮੇਰਾ ਘਰੋਂ ਕੰਮ ਹੋਵੇ ਤੇ ਮੈਂ ਕੋਈ ਸੈਰ ਸੂਰ ਕਰ ਸਕਾਂ, ਕੋਈ ਰਨਿੰਗ ਕਰ ਸਕਾਂ ਧੁੱਪੇ, ਡੇ ਲਾਈਫ ਕੋਈ ਇੰਜੋਏ ਕਰ ਸਕਾਂ। ਤੇ ਇਹ ਚੀਜ਼ ਬਹੁਤ ਇੰਪੋਰਟੈਂਟ ਆ ਬਿਕਾਜ਼ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਗੱਲ ਕਹਿਣਾ ਚਾਹੂੰਗਾ ਕਿ ਜੇ ਤੁਸੀਂ 9 to 5 ਕਰਦੇ ਹੋ, ਪਲੀਜ਼ ਟਾਈਮ ਕੱਢ ਕੇ ਪਹਿਲਾਂ ਸਵੇਰੇ ਪਾਰਕ 'ਚ ਆਇਆ ਕਰੋ। ਜਿਹੜੇ ਵੀ ਬੰਦੇ ਨੂੰ ਮੌਕਾ ਮਿਲਦਾ ਆ ਦਿਨ ਦੀ ਧੁੱਪ ਲੈਣ ਦਾ ਜਾਂ ਈਵਨਿੰਗ ਦੀ ਧੁੱਪ ਲੈਣ ਦਾ, ਘਾਹ ਤੇ ਨੰਗੇ ਪੈਰੀ ਤੁਰਨ ਦਾ, ਮੈਂ ਗਰਾਊਂਡਿੰਗ ਦੀ ਗੱਲ ਕਰਦਾ ਨਾ, ਇਹ ਚੀਜ਼ਾਂ ਬਹੁਤ ਬਹੁਤ ਵੱਡਾ ਇੰਪੈਕਟ ਪਾਉਂਦੀਆਂ ਆ। ਜੇ ਕੋਈ ਵੀ ਮੇਰੇ ਦਿਮਾਗ 'ਚ ਟੈਨਸ਼ਨ ਹੋਵੇ ਨਾ, ਤੇ ਜੇ ਮੈਂ ਚਾਰ ਦੀਵਾਰੀ 'ਚ ਬੈਠਾ ਕਮਰੇ 'ਚ, ਉਹ ਉਹਨੂੰ ਵਰਸ ਬਣਾਉਂਦੀ ਹੈ। ਤੇ ਉਹੀ ਜੇ ਮੈਂ ਉੱਠ ਕੇ ਪਾਰਕ 'ਚ ਆ ਜਾ, ਇੱਥੇ ਬੈਠਾ ਖੁੱਲੇ ਨੇਚਰ 'ਚ ਵੇਖੋ, ਤੇ ਇੰਨਾ ਵਧੀਆ ਫੀਲ ਹੁੰਦਾ। ਨੇਚਰ ਨਾਲ ਕਨੈਕਟ ਕਰਕੇ ਯੂ ਫੀਲ ਔਸਮ। ਠੀਕ ਹੈ, ਤੁਹਾਨੂੰ ਬਹੁਤ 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 ਜ਼ਿਆਦਾ ਵਧੀਆ ਫੀਲ ਹੋਊਗਾ। ਤੇ ਇਹ ਚੀਜ਼ ਨਾਲ ਉਹ ਬੰਦੇ ਰਿਲੇਟ ਕਰ ਸਕਦੇ ਹੋਣਗੇ ਜਿਹੜੇ ਬਾਹਰ ਤੋਰਾ ਫੇਰਾ ਕਰਨ ਆਉਂਦੇ ਆ ਥੋੜਾ ਬਹੁਤ, ਹਨਾ, ਨੇਚਰ। ਸੋ ਰੱਬ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਆ, ਠੀਕ ਹੈ। ਬੀ ਗ੍ਰੇਟਫੁਲ ਅਬਾਊਟ ਇਟ ਐਂਡ ਯੂਜ਼ ਆਲ ਆਫ ਦੈਟ। ਜਿਹੜਾ ਨੇਚਰ ਆ ਦੈਟ ਇਜ਼ ਦੀ ਬੈਸਟ ਹੀਲਰ। ਇਹਦੇ ਉੱਤੇ ਕੁਝ ਵੀ ਨਹੀਂ ਹੈਗਾ, ਠੀਕ ਹੈ। ਸੋ ਪਲੀਜ਼ ਆਪਦੇ ਦਿਨ ਦਾ ਕੋਈ ਅੱਧਾ ਘੰਟਾ ਕੱਢ ਕੇ, ਅੱਧਾ ਘੰਟਾ ਸਵੇਰੇ ਸਨਰਾਈਜ਼, ਅੱਧਾ ਘੰਟਾ ਸ਼ਾਮੀ ਸਨਸੈਟ, ਜੇ ਤੁਹਾਡੇ ਕੋਲ ਟਾਈਮ ਹੈਗਾ, ਜੇ ਤੁਹਾਡਾ ਸ਼ਿਫਟ ਵਰਕ ਨਹੀਂ ਹੈਗਾ, ਇਹ ਚੀਜ਼ਾਂ ਨਾਲ ਕਨੈਕਟ ਕਰੋ ਐਂਡ ਇਟਸ ਗੋਨਾ ਹੈਲਪ ਯੂ ਅ ਲੋਟ। ਹੋਪਫੁਲੀ ਦਿਸ